ਨਸ਼ਿਆਂ ਖਿਲਾਫ਼ ਚਲਾਈ ਗਈ ਮੁਹਿੰਮ ਤਹਿਤ ਐਸਟੀਐਫ ਬਾਰਡਰ ਰੇਂਜ ਦੀ ਟੀਮ ਦੇ ਇੱਕ ਜਵਾਨ ਨੇ ਗੋਲੀ ਲੱਗਣ ਦੇ ਬਾਵਜੂਦ ਜ਼ਖਮੀ ਹੋਣ ਤੇ ਨਸ਼ਾ ਤਸਕਰਾਂ ਨਾਲ ਮੁੱਠਭੇੜ ਕਰਦੇ ਹੋਏ ਉਸ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ, ਜਿਸ ਤੋਂ 1 ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਤਸਕਰ ਦਾ ਦੂਜਾ ਸਾਥੀ ਜੋ ਭੱਜਣ 'ਚ ਕਾਮਯਾਬ ਹੋ ਗਿਆ, ਉਸ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਕੱਲ 9 ਤਾਰੀਖ ਦੀ ਗੱਲ ਹੈ, ਕੱਲ ਐਸਟੀਐਫ ਦੀ ਟੀਮ ਜਿਹੜੀ ਹੈ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜੇ ਦੋ ਨਸ਼ੇ ਦੇ ਜਿਹੜੇ ਤਸਕਰ ਹੈ ਇਹ ਅੰਮ੍ਰਿਤਸਰ ਆ ਕੇ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈ ਹੀਰੋਇਨ ਦੀ ਸਪਲਾਈ ਕਰਦੇ ਹੈ। ਡੀਐਸਪੀ ਸਾਹਿਬ ਨਾਲ ਕਰ ਗਿਆ। ਜਿਹੜੀ ਐਸਟੀਐਫ ਦੀ ਟੀਮ ਨੂੰ ਜਦੋਂ ਇਹ ਇਤਲਾਹ ਮਿਲੀ ਤਾਂ ਉਸ ਤੋਂ ਬਾਅਦ ਫੌਰੀ ਤੌਰ 'ਤੇ ਜਿਹੜੀ ਕਾਰਵਾਈ ਬੰਦੀ ਕਾਰਵਾਈ ਕੀਤੀ ਗਈ ਐਸਟੀਐਫ ਪੁਲਿਸ ਸਟੇਸ਼ਨ ਦੇ ਵਿੱਚ ਇਮੀਡੀਏਟਲੀ FIR ਲੌਂਚ ਕਰਕੇ ਔਰ ਉੱਥੋਂ ਜਿਹੜੀ ਇਨਫੋਰਮੇਸ਼ਨ ਪੁਲਿਸ ਪਾਰਟੀ ਨੂੰ ਮਿਲੀ ਸੀਗੀ ਉਹਦੇ ਮੁਤਾਬਿਕ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਔਰ ਅੱਗੇ ਉਹਨਾਂ ਨੇ ਪ੍ਰੋਸੀਡ ਕੀਤਾ, ਜਿਹਦੇ ਵਿੱਚ ਇਹ ਇਨਫੋਰਮੇਸ਼ਨ ਸੀਗੀ ਕਿ ਦੋ ਜਣੇ, ਇੱਕ ਜੋ ਕਰਮਜੀਤ ਹੈ ਔਰ ਦੂਸਰਾ ਸ਼ੇਰਾ, ਇਹ ਜਿਹੜੇ ਦੋ ਮੁੰਡੇ ਹੈ ਇਹੀ ਉਹਨਾਂ ਦਾ ਗੁਲੀਆ ਵਗੈਰਾ ਵੀ ਮੁੱਖ ਵਾਲੇ ਨੇ ਦੱਸਿਆ ਸੀਗਾ। ਉਹਦੀ ਉਹਨੂੰ ਲੱਭਣ ਵਾਸਤੇ ਪੁਲਿਸ ਪਾਰਟੀ ਨੇ ਅੱਗੇ ਜਾ ਕੇ ਕੋਹਾਲੀ ਪਿੰਡ ਜੋ ਉੱਥੇ ਡਰੇਨ ਦੇ ਲਾਗੇ ਉਹਨਾਂ ਨੇ ਨਾਕਾ ਲਾਇਆ ਸੀਗਾ। ਉਹ ਜਿਹੜੀ ਪੁਲਿਸ ਪਾਰਟੀ ਸੀਗੀ ਉਹਦੀ ਅਗਵਾਈ ਦੋ ਪਾਰਟੀਆਂ ਬਣਾਈ ਸੀਗੀਆਂ, ਇੱਕ ਸਬ ਇੰਸਪੈਕਟਰ ਅਨੋਖ ਸਿੰਘ ਦੀ ਪਾਰਟੀ ਸੀ ਔਰ ਇੱਕ ਆਪਣੇ ਐਸਆਈ ਕਸ਼ਮੀਰ ਸਿੰਘ ਦੀ ਪਾਰਟੀ ਸੀਗੀ ਔਰ ਇਹ ਸਾਰੀਆਂ ਸੁਪਰਵੀਜ਼ਨ AIG ਸਾਹਿਬ ਦੀ ਨਿਗਰਾਨੀ ਹੇਠ ਵਿੱਚ ਇਹ ਸਾਰਾ ਓਪਰੇਸ਼ਨ ਉਹਨਾਂ ਨੇ ਸ਼ੁਰੂ ਕੀਤਾ।